ਮੇਰਾ ਨਾਂ ਜਸਪ੍ਰੀਤ ਸਿੰਘ ਹੈ। ਮੇਰਾ ਕਈ ਸਾਲਾਂ ਤੋਂ ਬਹੁਤ ਜ਼ਿਆਦਾ ਵੇਟ ਘੱਟ ਰਿਹਾ ਸੀ, ਪਰ ਕੁਝ ਕੁ ਮਹੀਨਿਆਂ ਤੋਂ ਬਾਅਦ ਬਹੁਤ ਜ਼ਿਆਦਾ ਘਟਣ ਲੱਗ ਗਿਆ ਸੀਗਾ। ਜਿਸ ਕਰਕੇ ਮੈਨੂੰ ਕੁਛ ਕਮਜ਼ੋਰੀ ਸੀਗੀ, ਕੁਛ ਵੀ ਲੱਗਦਾ ਨਹੀਂ ਪਿਆ ਖਾਧਾ ਪੀਤਾ। ਇਸ ਕਰਕੇ ਮੇਰਾ ਕਿਸੇ ਦੋਸਤ ਨਾਲ ਮੇਰਾ ਡਾਕਟਰ ਅੰਕੁਸ਼ ਗੰਪੀ ਨਾਲ ਕੰਟੈਕਟ ਹੋਇਆ ਅਤੇ ਉਹਨਾਂ ਦੀ ਮਹੀਨੇ ਦੀ ਦਵਾਈ ਨਾਲ ਮੇਰਾ 2 ਕਿਲੋ ਵੇਟ ਵੱਧ ਗਿਆ ਹੈ, ਜਿਸ ਨਾਲ ਮੈਨੂੰ ਹੁਣ ਖਾਣਾ ਪੀਣਾ ਸਾਰਾ ਕੁਛ ਹਜਮ ਹੋਣ ਲੱਗ ਗਿਆ ਹੈ ਅਤੇ ਮੈਨੂੰ ਥੋੜ੍ਹੀ ਰਾਹਤ ਮਹਿਸੂਸ ਹੋ ਰਹੀ ਹੈ। चलो मनोवैद्याचले।